अजीज़ुल नवाज़ गनीमुल खराज बादशाह श्री गुरु गोबिंद सिंह महाराज जी दे चरण कमलां दी खाक दे नाम करना नसीब होया। सतगुरु जी दी मेहर सदका अनुकंपा सदका सोदर चौंकी दे कीर्तन हर कीरत हमरी रह रास आरती अरदास ते फिर सदाए खास हुक्मनामे आपने झोली च पाए हन। कुछ समा होर मेरिया पीरिया दे दाते श्री गुरु हरगोबिंद साहिब महाराज जी दे पावन जीवन प्रसंग अमृत जीवन कथड़िया राही गुरु इतिहास विचार गुरु दीदार दा बायस बन सके, इसलिए जितने माता भ्राता हाजरीन हाजरी भर रहे हो पेशतर छोटी जी ध्यान साधना है दोवे हत्थां नूं हिरदे दे सामने जोड़दियां नेत्र बंद करके ऐसा गहराई तो महसूस करिए कि साडा सीस गुरु हरगोबिंद साहिब जी दे चरण कमलां ते टिकिया है ते साहिब जिया ने मेहर भरिया हथ साडे सिर ते रखिया होया। सतगुरु जी दे शब्द रूपी कदमां नूं गलवकड़ी करदिया चरण चुमदिया होया गुरु की अमृत फतेह द्वारा सांझ बनाइए। वाहेगुरु जी का खालसा वाहेगुरु जी की फतेह। कल तक सरवण करदिया इतना आपने प्रेम सहित सरवण किया कि अकाल पुरख की बारगाह दे अकाल पुरख की तखत नूं संसार ते प्रगट करन वाले मेरिया पीरिया दे दाते श्री गुरु हरगोबिंद साहिब जी महाराज मालवे देश नूं तारदिया होया पावन करदिया होया हुण अपने महान धन पिता प्रधान गुरु अर्जन देव साहिब जी द्वारा वसाए हुए नगर साडे सिख जगत दे महान पवित्र उच्चतम तीरथ श्री करतारपुर साहिब पहुँचे। संगतां ने बहुत वड्डा परवां स्वागत किया और वड्डियां वड्डियां बनमाल महाराज जी दे घर पहनाइया बहुत फुलां दी बारिश होई ते घिओ दे दीवे जगा के दीपमाला महाराज जी दे आगमन विच स्वागत विच कीती गई। महाराज अपने परिवार नूं मिले माता मरवाही जी माता नानकी जी पुत्र नूहां आदिक नाल मिले पोतरियां नाल इस तरह आनंद दा समा करतारपुर बनिया होया। कुछ ऐसे लोग होंदे ने जो महान थां लभदे ने बई वड्डी थां मिल जाए वड्डा नगर मिल जाए वड्डा बाजार मिल जाए और कुछ ऐसियां अगम्मी शख्सियतां इस संसार ते अपने पावन चरण पाउंदियां ने कि जिथे चरण पा देण ओह थां ही वड्डा हो जांदा है। 68 तीरथ जय साध पग तरै जिथे जाए बहे मेरा सतगुरु सो थान सुहावा राम राजे गुरसिखी सो थान पालिया लै तूर मुख लावा। ये थान वड्डा तीरथ बन गया करतारपुर करता वसै संतन के पास। इसी तरह पेंदे खान पयंदा खान नूं पता चलिया भई महाराज करतारपुर पधारे ने जंग जित के आए ने ते भी झटपट
ਉਤਲਾਵਤ ਉਤਾਲ ਮਹਾਰਾਜ ਜੀ ਦੇ ਕੋਲ ਆਇਆ ਨਿਜ ਘਰ ਪੈਂਦੇ ਖਾਨ ਸੁਣ ਆਇਓ ਕਰਤ ਉਤਾਲ ਵਿਧੀ ਚੰਦ ਕੋ ਮਿਲਤ ਪਾ ਕਰ ਸਲਾਮ ਤਤਕਾਲ। ਸਭ ਤੋਂ ਪਹਿਲਾਂ ਪੈਂਦੇ ਖਾਨ ਬਹਾਦਰ ਬਾਬਾ ਵਿਧੀ ਚੰਦ ਜੀ ਨਾਲ ਮਿਲਿਆ ਔਰ ਇਸ ਢੰਗ ਦੇ ਨਾਲ ਉਸਨੇ ਸਲਾਮ ਕੀਤੀ ਬਹਾਦਰ ਬਾਬਾ ਵਿਧੀ ਚੰਦ ਜੀ ਨੂੰ। ਅਗਲੀ ਵਿਚਾਰ ਸਰਵਣ ਕਰੀਏ ਪੇਸ਼ਤਰ ਜਿਤਨੇ ਹਾਜ਼ਰੀ ਭਰ ਰਹੇ ਹੋ ਭਾਵੇਂ ਇੱਥੇ ਸਤਿਗੁਰੂ ਮਹਾਰਾਜ ਦੇ ਘਰ 'ਚ ਬੈਠੇ ਹੋ ਅਤੇ ਭਾਵੇਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਵੱਲੋਂ ਬਖਸ਼ੇ ਹੋਏ ਆਪਣੇ ਘਰ 'ਚ ਬੈਠੇ ਹੋ ਦੇਸ਼ ਵਿਦੇਸ਼ 'ਚ ਬੈਠੇ ਹੋ। ਇੱਕ ਵਾਰੀ ਮਹਾਰਾਜ ਜੀ ਦੇ ਚਰਨ ਆਪਣੀ ਰਸਨਾ 'ਤੇ ਪਾਉਂਦਿਆਂ ਹੋਇਆਂ ਆਖੋ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ। ਇੱਕ ਵਾਰੀ ਫਿਰ ਸਾਰੇ ਆਖੋ ਜੀ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ। ਦੋਹਰਾ ਵਾਹ ਨਿਜ ਕਰ ਪੈਂਦੇ ਖਾਨ ਸੁਣ ਆਇਓ ਕਰਤ ਉਤਾਲ। ਆਪਣੇ ਘਰ ਵਿੱਚ ਪੈਂਦੇ ਖਾਨ ਸੀ ਜਦ ਪਤਾ ਚੱਲਿਆ ਬਈ ਜੰਗ ਜਿੱਤ ਕੇ ਆਏ ਨੇ, ਕਿਉਂਕਿ ਬੜੀ ਵਾਰੀ ਇਹਦੇ ਮਨ ਵਿੱਚ ਆਇਆ ਸੀ ਬਈ ਸਾਰੇ ਜੰਗ ਮੇਰੇ ਕਰਕੇ ਜਿੱਤੇ ਗਏ ਨੇ, ਮੇਰੇ ਵਰਗਾ ਸੂਰਮਾ ਕੋਈ ਨਹੀਂ, ਮੇਰੇ ਵਰਗਾ ਯੁੱਧ ਕਲਾ ਦਾ ਗਿਆਤਾ ਕੋਈ ਨਹੀਂ, ਅਤੇ ਇਹ ਹੋਰ ਕਿਹੜੇ ਆ ਗਏ ਜਿਨ੍ਹਾਂ ਕਰਕੇ ਮਹਾਰਾਜ ਉੱਥੋਂ ਵੱਡਾ ਜੰਗ ਜਿੱਤ ਕੇ ਆ ਗਏ। ਪਰ ਇਹ ਨਹੀਂ ਪਤਾ ਵੀ ਪਹਿਲਾ ਜੰਗ ਵੀ ਕੋਈ ਤੇਰੇ ਕਰਕੇ ਨਹੀਂ ਜਿੱਤਿਆ ਗਿਆ, ਸਾਰੇ ਸੰਸਾਰ ਦੀ ਝੋਲੀ 'ਚ ਵਿਜੈ ਸ਼੍ਰੀ ਪਾਉਣ ਵਾਲੇ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਬਰਕਤ ਕਰਕੇ ਜੰਗ ਜਿੱਤੇ ਗਏ। ਇਹ ਆ ਪਹੁੰਚਿਆ ਹੈ ਝਟਪਟ। ਵਿਧੀ ਚੰਦ ਕੋ ਮਿਲਤੇ ਪਾ ਕਰ ਸਲਾਮ ਤਤਕਾਲ। ਬਹਾਦੁਰ ਬਾਬਾ ਵਿਧੀ ਚੰਦ ਜੀ ਨੂੰ ਝਟਪਟ ਆ ਕੇ ਮਿਲਿਆ, ਕਿਉਂਕਿ ਇਸ ਨੂੰ ਕੋਈ ਰੋਕਦਾ ਨਹੀਂ ਸੀ, ਸਿੱਧਾ ਹੀ ਆ ਜਾਂਦਾ ਸੀ ਅਤੇ ਸਲਾਮ ਦੁਆ ਕੀਤੀ। ਨਿਸ਼ਾਨੀ ਛੰਦ ਸਤਿਗੁਰ ਕੀ ਸੁਦ ਬੂਝ ਜਬ ਮੰਦਰ ਨਿਜ ਮਾਹੀ। ਔਰ ਇਸ ਤਰ੍ਹਾਂ ਸਤਿਗੁਰੂ ਪਾਤਸ਼ਾਹ ਜੀ ਦੇ ਬਾਰੇ ਪੁੱਛਿਆ ਅਤੇ ਪਤਾ ਚੱਲਿਆ ਉਹ ਆਪਣੇ ਮਹਿਲ ਵਿੱਚ ਹੈਗੇ ਹਨ। ਬੈਠ ਨਿਕਟ ਕਰ ਬਾਰਤਾ ਕਿਮ ਭੀਰਨ ਮਾਹੀ। ਮਹਾਰਾਜ ਮਹਿਲ ਵਿੱਚ ਨੇ ਅਤੇ ਉੱਥੇ ਕੋਈ ਹੋਰ ਜਾ ਨਹੀਂ ਸਕਦਾ। ਇਸਨੇ ਬਹਾਦਰ ਬਾਬਾ ਵਿਧੀ ਚੰਦ ਜੀ ਨੂੰ ਪੁੱਛਣਾ ਸ਼ੁਰੂ ਕੀਤਾ ਬਈ ਜੰਗ ਵਿੱਚ ਕਿਵੇਂ ਗੱਲਬਾਤ ਹੋਈ, ਕਿਵੇਂ ਜੰਗ ਹੋਇਆ, ਕਾਰਨ ਨਿਵਾਰਨ ਕੀ ਹੋਇਆ ਅਤੇ ਜਿੱਤ ਕਿਵੇਂ ਮਿਲੀ। ਬੀਤੀਏ ਸਕਲ ਬਖਾਣ ਤਬ ਜਿਮ ਭਾਕਮ ਸਾਨਾ। ਬਹਾਦੁਰ ਬਾਬਾ ਵਿਧੀ ਚੰਦ ਜੀ ਨੇ ਜੋ ਕਮਸਾਨ ਦਾ ਜੰਗ ਹੋਇਆ, ਯੁੱਧ ਹੋਇਆ, ਉਹ ਸਾਰਾ ਜਿਹੜੇ ਮੇਨ ਮੇਨ ਹਾਈਲਾਈਟ ਪੁਆਇੰਟ ਸਨ ਉਹ ਸਾਰੇ ਦੱਸੇ, ਕਿਉਂਕਿ ਸਾਰੀ ਗੱਲ ਕੋਈ ਵੀ ਬਿਆਨ ਨਹੀਂ ਕਰ ਸਕਦਾ। ਜੋ ਦੇਖਿਆ ਹੁੰਦਾ ਉਹ ਵੀ ਬਿਆਨ ਨਹੀਂ ਹੋ ਸਕਦਾ, ਜੋ ਸੁਣਿਆ ਹੁੰਦਾ ਉਹ ਵੀ ਬਿਆਨ ਨਹੀਂ ਹੋ ਸਕਦਾ। ਹੁਣੀ ਤੁਸੀਂ ਦੇਖ ਲੈਣਾ ਵੀ ਇਹ ਕਥਾ ਕੋਈ ਘੰਟਾ ਸਰਵਣ ਕਰਕੇ ਅਤੇ ਫਿਰ ਤੁਸੀਂ ਕਿਸੇ ਨੂੰ ਇਸੇ ਤਰ੍ਹਾਂ ਸੁਣਾ ਦਿਓ ਜਿਵੇਂ ਹੁਣ ਸੁਣ ਰਹੇ ਹੋ, ਬਿਆਨ ਨਹੀਂ ਹੋ ਸਕੇ। ਅਤੇ ਤੁਸੀਂ ਆਖੋਗੇ ਚਲੋ ਅਸੀਂ ਨਹੀਂ ਬਿਆਨ ਕਰ ਸਕਦੇ, ਤੁਸੀਂ ਤਾਂ ਕਰ ਸਕਦੇ ਹੋ। ਅਤੇ ਸੱਚੀ ਗੱਲ ਹੈ ਮੇਰੇ ਕੋਲੋਂ ਵੀ ਦੁਬਾਰੇ ਇਸ ਤਰ੍ਹਾਂ ਬਿਆਨ ਨਹੀਂ ਹੋਏਗਾ। ਹਾਈਲਾਈਟਸ ਜਿਹੜੇ ਮੁੱਖ ਮੁੱਖ ਪੁਆਇੰਟ ਹੁੰਦੇ, ਮੁੱਖ ਮੁੱਖ ਨੁਕਤੇ ਹੁੰਦੇ ਨੇ, ਉਹੀ ਬੋਲੇ ਜਾ ਸਕਦੇ ਨੇ, ਉਹੀ ਸੁਣਾਏ ਜਾ ਸਕਦੇ ਨੇ। ਔਰ ਅਸਲੀਅਤ ਇਹ ਹੈ ਇਤਿਹਾਸਕਾਰਾਂ ਨੇ ਵੀ ਮੁੱਖ ਮੁੱਖ ਨੁਕਤੇ ਹੀ ਲਿਖੇ ਨੇ। ਸਾਰਾ ਇਤਿਹਾਸ ਕੋਈ ਇਨ ਬਿਨ ਲਿਖ ਵੀ ਨਹੀਂ ਸਕਦਾ ਔਰ ਕਹਿ ਵੀ ਨਹੀਂ ਸਕਦਾ, ਦੁਬਾਰੇ ਸੁਣਾ ਵੀ ਨਹੀਂ ਸਕਦਾ। ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਅਤੇ ਮਹਾਰਾਜ ਜੀ ਦਾ ਕੋਈ ਅਥਾਹ ਮਿਹਰ ਭਰਿਆ ਹੱਥ ਹੈ, ਲੱਗਦਾ ਉਹਨਾਂ ਨੇ ਸੋਚ ਸੋਚ ਕੇ ਨਹੀਂ ਲਿਖਿਆ, ਉਹਨਾਂ ਨੇ ਦੇਖ ਦੇਖ ਕੇ ਲਿਖਿਆ ਹੈ, ਜਿਵੇਂ ਜੰਗ ਵਿੱਚ ਆਪ ਸ਼ਾਮਿਲ ਰਹੇ ਹੋਣ, ਮਹਾਰਾਜ ਜੀ ਦਾ ਇੱਕ ਇੱਕ ਬਚਨ ਸੁਣਿਆ ਹੋਵੇ
ਅਤੇ ਸੁਣਿਆ ਹੀ ਨਾ ਹੋਵੇ, ਕਿਸੇ ਵੀਡੀਓ ਯੰਤਰ ਨਾਲ ਰਿਕਾਰਡ ਵੀ ਕਰ ਲਿਆ ਹੋਵੇ। ਇਸ ਤਰ੍ਹਾਂ ਭਾਈ ਸਾਹਿਬ ਜੀ ਨੇ ਲਿਖਿਆ ਹੈ। ਉਹ ਸਾਰਾ ਬਹਾਦੁਰ ਬਾਬਾ ਬਿਧੀ ਚੰਦ ਜੀ ਜਿਹੜੇ ਮੁੱਖ ਮੁੱਖ ਨੁਕਤੇ ਹਨ ਉਹ ਸੁਣਾਉਣ ਲੱਗ ਪਏ ਹਨ। ਤੁਰਕਾਨੀ ਬਹੁ ਬਾਹਨੀ ਧਰ ਆਯੁਧ ਨਾਨਾ, ਆਖਣ ਲੱਗੇ ਐ ਪੈਂਦੇ ਖਾਨ ਬਹੁਤ ਵੱਡੀ ਤੁਰਕ ਸੈਨਾ, ਤਰ੍ਹਾਂ ਤਰ੍ਹਾਂ ਦੇ ਮਾਰੂ ਹਥਿਆਰ ਲੈ ਕੇ ਆਏ। ਪਰੀ ਅਧ ਜਾਮਨੀ ਗੜ ਛੁੱਟੀ ਤੁਫੰਗਾ, ਤਾਂ ਮਹਾਰਾਜ ਜੀ ਦੇ ਪੜਾਓ 'ਤੇ ਜਿੱਥੇ ਸੈਨਿਕ ਮਹਾਰਾਜ ਦੇ ਠਹਿਰੇ ਹੋਏ ਸਨ, ਕੋਈ ਵੱਡੀ ਭਾਰੀ ਗਿਣਤੀ ਵੀ ਨਹੀਂ ਸੀ, ਉੱਥੇ ਟੁੱਟ ਕੇ ਰਾਤ ਨੂੰ ਹੀ ਆ ਪਈ। ਪਹੁੰਚੇ ਸਤਿਗੁਰ ਸੂਰਮੇ ਕਰ ਤੇਜ ਤੁਰੰਗਾ, ਔਰ ਇਸ ਤਰ੍ਹਾਂ ਫਿਰ ਸਤਿਗੁਰੂ ਪਾਤਸ਼ਾਹ ਜੀ ਦੇ ਸੂਰਮੇ ਘੋੜੇ ਤੇਜ਼ ਕਰਕੇ ਦੌੜਾ ਕੇ ਜਦ ਪਤਾ ਲੱਗਿਆ ਵੀ ਸੈਨਾ ਆ ਪਈ ਹੈ, ਤੇ ਘੋੜੇ ਦੌੜਾ ਕੇ ਅੱਗੋਂ ਵੰਡੀ ਜਾ ਮਿਲੇ। ਲਰਤ ਪਏ ਮਿਲ ਆਪ ਮਹਿ ਤੋਮਰ ਤਰਵਾਰ, ਇਸ ਤਰ੍ਹਾਂ ਰਾਤ ਹੋਣ ਕਰਕੇ ਉਹਨਾਂ ਨੂੰ ਪਤਾ ਹੀ ਨਾ ਚੱਲਿਆ ਵੀ ਕਿਹੜਾ ਆਪਣਾ ਅਤੇ ਕਿਹੜਾ ਬਗਾ, ਆਪਸ ਵਿੱਚ ਹੀ ਬਰਸੀਆਂ ਤਲਵਾਰਾਂ ਚੱਲ ਪਈਆਂ ਤੇ ਮਾਰ ਕਾਟ ਮੱਚ ਗਈ। ਨਹ ਤੁਰਤ ਕਨ ਤੇ ਕੁਛ ਸਰੀ ਇਹ ਸਮੁਖ ਪ੍ਰਹਾਰ। ਇਸ ਤਰ੍ਹਾਂ ਦੇ ਨਾਲ ਭਾਈ ਸਾਹਿਬ ਜੀ ਨੇ ਬੜਾ ਸੋਹਣਾ ਲਿਖਿਆ ਹੈ ਕਿ ਨਹਿ ਤੁਰਕਨ ਤੇ ਖੁਸ਼ ਸਰੀ ਇਹ ਸਮੁਖ ਪ੍ਰਹਾਰ ਹੈ। ਤੁਰਕਾਂ ਦੇ ਕੋਲੋਂ ਕੋਈ ਉਹਨਾਂ ਦੀ ਕੋਈ ਗੱਲ ਨਾ ਚੱਲ ਸਕੀ, ਕੋਈ ਜੁਗਤ ਕੋਈ ਰਣ ਖੇਤਰ ਦੀ ਕਲਾ ਉਹਨਾਂ ਦੇ ਕੰਮ ਨਾ ਆਈ, ਹਨੇਰਾ ਸੀ ਤੇ ਇੱਧਰੋਂ ਗੁਰੂ ਕੇ ਸਿੱਖ ਸਾਹਮਣਿਓ ਵਾਰ ਕਰਦੇ ਰਹੇ। ਨਿਸ ਮਹਿ ਮਰੇ ਸਹਸਰ ਬੋ ਪੁਨ ਭਇਓ ਪ੍ਰਕਾਸ਼ਾ, ਇਸ ਤਰ੍ਹਾਂ ਬਹੁਤ ਸਾਰੇ ਹਜ਼ਾਰਾਂ ਤਾਂ ਰਾਤ ਵਿੱਚ ਹੀ ਮਰ ਗਏ। 25,000 ਸੈਨਾ ਲਲਾ ਵੇਗ ਦੀ ਰਾਤ ਦੇ ਹਨੇਰੇ ਵਿੱਚ ਮਾਰੀ ਗਈ ਸੀ, ਸਾਰੀ 35,000 ਲੈ ਕੇ ਆਇਆ ਅਤੇ ਸਵੇਰ ਤੱਕ ਬਚਿਆ ਕੱਖ ਵੀ, 10,000 ਰਹਿ ਗਈ, ਉਸ ਦਾ ਵੀ ਕੋਈ ਹੁਣ ਟਿਕਾਣਾ ਨਹੀਂ ਹੈ। ਚੜੇ ਆਪ ਹੈ ਪਰ ਗੁਰੂ ਹਿਤ ਰੂਪ ਨ ਬਿਨਾਸਾ, ਸਵੇਰੇ ਕਮਸਾਨ ਦਾ ਇਹ ਪੈਂਦੇ ਖਾਨ ਜੰਗ ਹੋਇਆ ਅਤੇ ਮਹਾਰਾਜ ਸੱਚੇ ਪਾਤਸ਼ਾਹ ਆਪ ਆਪਣੇ ਘੋੜੇ 'ਤੇ ਸਵਾਰ ਹੋ ਗਏ। ਬਲੀ ਕਾਬਲੀ ਬੇਗ ਭੱਟ ਉਮਰਾਬ ਮਹਾਨਾ, ਇਸ ਤਰ੍ਹਾਂ ਦੇ ਨਾਲ ਭਾਈ ਸਾਹਿਬ ਜੀ ਲਿਖਦੇ ਨੇ, ਬਹੁਤ ਬਲੀ ਸੀ ਕਾਬਲੀ ਬੇਗ। ਕਾਬਲ ਬੇਗ ਬੜਾ ਵੱਡਾ ਸੂਰਮਾ, ਬੜਾ ਵੱਡਾ ਉਮਰਾਓ ਸੀ। ਦੁੰਦ ਜੁੱਧ ਕੀ ਨੋ ਮਹਾ ਗਹਿ ਹੱਥ ਕਿਰਪਾਨਾ, ਤੇ ਸਾਹਮਣੇ ਗੁੱਥਮ ਗੁੱਥਾ ਅਤੇ ਕਿਰਪਾਨਾ ਦਾ ਆਮੋ ਸਾਹਮਣੇ ਵੱਡਾ ਭਿਆਨਕ ਜੰਗ ਹੋਇਆ। ਸਤਿਗੁਰ ਖੜਕ ਪ੍ਰਹਾਰ ਕੈ ਰਾਖਿਓ ਵਿੱਚ ਖੇਤਾ, ਮਹਿਮਾ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਖੜਗ ਆਪਣੇ ਮਿਆਨ ਚੋਂ ਬਾਹਰ ਕੱਢੀ ਅਤੇ ਵਾਰ ਕੀਤਾ ਅਤੇ ਉਸ ਨੂੰ ਇਸ ਤਰ੍ਹਾਂ ਕਰ ਦਿੱਤਾ, ਉਹਦੇ ਸਰੀਰ ਦੇ ਦੋ ਟੁਕੜੇ ਜਿਵੇਂ ਮੈਦਾਨ 'ਚ ਰੱਖਣ ਵਾਸਤੇ ਉਹਨੂੰ ਲਿਆਂਦਾ ਹੋਵੇ, ਜਿਵੇਂ ਰੱਖਣ ਦੀ ਕੋਈ ਚੀਜ਼ ਹੋਵੇ, ਇਸ ਤਰ੍ਹਾਂ ਮਹਾਰਾਜ ਨੇ ਮੈਦਾਨੇ ਜੰਗ ਵਿੱਚ ਢੇਰ ਕਰ ਦਿੱਤਾ। ਲਲਾ ਬੇਗ ਸਭ ਚਮੂ ਮੁਖ ਆਇਓ ਰਣ ਹੇਤਾ, ਇਸ ਤਰ੍ਹਾਂ ਫਿਰ ਲਲਾ ਬੇਗ ਜਿਹੜਾ ਹੈ ਉਹ ਸਾਰੀ ਫੌਜ ਦਾ ਮੁਖੀ ਸੀ, ਮੁਖੀਆ ਸੀ, ਵੱਡਾ ਸਿਪਾ ਸਲਾਰ ਸੀ, ਫਿਰ ਉਹ ਮੈਦਾਨ ਵਿੱਚ ਆਇਆ। ਅਰੇ ਉਹ ਪ੍ਰਥਮ ਜੇਠਾ ਤਹਾਂ ਬਹੁ ਕਰ ਹਥਿਆਰਾ, ਗੁਰੂ ਪਾਤਸ਼ਾਹ ਜੀ ਦਾ ਪਿਆਰਾ ਸਿੱਖ ਭਾਈ ਜੇਠਾ। ਇੱਕ ਦਿਨ ਮਹਾਰਾਜ ਜੀ ਨੇ ਕਿਹਾ ਸੀ ਵੀ ਭਾਈ ਜੇਠਾ ਤੇਰਾ ਨਾਮ ਜੇਠਾ ਹੈ, ਅਤੇ ਜੇਠੇ ਦਾ ਮਤਲਬ ਹੁੰਦਾ ਵੱਡਾ, ਜਿਹਨੂੰ ਜੇਸ਼ਠ ਵੀ ਕਹਿ ਦਿੰਦੇ ਨੇ ਔਰ ਸ੍ਰੇਸ਼ਠ ਜੇਸ਼ਠ ਕਹਿ ਦਿੰਦੇ। ਜੇਠੇ ਦਾ ਨਾਮ ਵੱਡਾ ਹੁੰਦਾ ਹੈ, ਤੇਰਾ ਨਾਮ ਬੜਾ ਵੱਡਾ ਹੈ। ਅਤੇ ਭਾਈ ਜੇਠਾ ਜੀ ਨੇ ਮਹਾਰਾਜ ਦੇ ਚਰਨ ਪਕੜ ਲਏ, ਆਖਿਆ ਹਾਂ ਗੁਰੂ ਪਿਤਾ, ਇਸ ਲਈ ਮੇਰਾ ਨਾਮ ਵੱਡਾ ਨਹੀਂ ਹੈ ਕਿ ਮੇਰੇ ਮਾਂ ਪਿਓ ਨੇ ਮੇਰਾ ਨਾਮ ਜੇਠਾ ਰੱਖ ਦਿੱਤਾ। ਮਹਾਰਾਜ ਹਾਂ ਪਰ ਮੈਨੂੰ ਪਤਾ ਹੈ ਮੇਰਾ ਨਾਮ ਵੱਡਾ ਹੈਗਾ ਹੈ। ਫਿਰ ਮਹਾਰਾਜ ਮੁਸਕਰਾਏ, ਆਖਿਆ ਫਿਰ ਜੇ ਮਾਤਾ ਪਿਤਾ ਦੇ ਨਾਮ ਰੱਖਣ ਕਰਕੇ ਵੱਡਾ ਨਹੀਂ ਹੈ, ਫਿਰ ਕਿਵੇਂ ਕਹਿੰਦਾ ਹੈ ਮੇਰਾ ਨਾਮ ਵੱਡਾ ਹੈ।
ਆਖਿਆ ਸੱਚੇ ਪਾਤਸ਼ਾਹ ਹੋਰ ਕਿਸੇ ਸ਼ਸਤਰ ਕਲਾ ਕਰਕੇ, ਕਿਸੇ ਗਿਆਨ ਕਰਕੇ, ਖਾਨਦਾਨ ਕਰਕੇ ਜਾਂ ਮਾਤਾ ਪਿਤਾ ਦਾ ਨਿਸ਼ਾਨ ਕਰਕੇ ਮੇਰਾ ਨਾਮ ਵੱਡਾ ਨਹੀਂ ਹੈ, ਫਿਰ ਕਿਵੇਂ ਵੱਡਾ ਹੈ? ਆਖਣ ਲੱਗੇ, ਇਸ ਲਈ ਨਾਮ ਵੱਡਾ ਹੈ ਕਿ ਮੇਰਾ ਗੁਰੂ ਸਭ ਤੋਂ ਵੱਡਾ ਹੈ। ਗੁਰੂ ਪਾਤਸ਼ਾਹ ਜੀ ਦੀ ਵਡਿਆਈ ਨੂੰ ਸਜਦਾ ਕਰਦਿਆਂ ਹੋਇਆ ਇੱਕ ਵਾਰੀ ਸਾਰੇ ਮਿਲ ਕੇ ਵੱਡਾ ਜੈਕਾਰਾ ਬੁਲਾਓ। ਗੁਰੂ ਕਿਤਨਾ ਕੁ ਵੱਡਾ ਹੈ, ਕਿਤਨੀਆਂ ਕੁ ਵਡਿਆਈਆਂ ਦਾ ਦਾਤਾ ਹੈ। ਸਾਹਿਬ ਕਹਿੰਦੇ ਨੇ, ਗੁਰੂ ਜਿਤਨਾ ਵੱਡਾ ਹੋਰ ਕੋਈ ਨਹੀਂ, ਸਭ ਤੋਂ ਵੱਡਾ ਸਤਿਗੁਰ ਨਾਨਕ ਜਿਨ ਕੱਲ ਰਾਖੀ ਮੇਰੀ। ਵੱਡੇ ਕੀਆਂ ਵਡਿਆਈਆਂ ਕਿਸ ਕਹਿਣਾ ਕਹਿਣ ਨਾ ਜਾਏ। ਸੋ ਕਰਤਾ ਕਾਦਰ ਕਰੀਮ ਦੇ ਜੀਆਂ ਰਿਜ਼ਕ ਸੰਭਾਏ। ਬੜੇ ਬੜੇ ਵੱਡੇ ਲੋਕ ਸੰਸਾਰ 'ਤੇ ਹੋਏ ਹੈਗੇ ਨੇ ਅਤੇ ਅੱਗੋਂ ਵੀ ਹੋਵਣਗੇ, ਪਰ ਤੁਸੀਂ ਵੇਖੋ, ਛੋਟਿਆਂ ਨੂੰ ਗਲ ਕੋਈ ਨਹੀਂ ਲਾਉਂਦਾ, ਨਿਮਾਣਿਆਂ ਨੂੰ ਮਾਣ ਕੋਈ ਨਹੀਂ ਦਿੰਦਾ। ਇਸ ਲਈ ਵੱਡਿਆਂ ਦੀ ਵਡਿਆਈ ਇੱਕ ਦਿਨ ਖਾਕ ਵਿੱਚ ਮਿਲ ਜਾਂਦੀ ਹੈ ਅਤੇ ਗੁਰੂ ਨਿਮਾਣਿਆਂ ਨੂੰ ਮਾਣ ਦਿੰਦਾ ਹੈ। ਇਸ ਲਈ ਵਡਿਆਈ ਵੱਧਦੀ ਹੀ ਜਾਂਦੀ ਹੈ, ਵੱਧਦੀ ਹੀ ਜਾਂਦੀ ਹੈ। ਸਦਾ ਸਦਾ ਵਡਿਆਈਆਂ ਮਹਾਰਾਜ ਜੀ ਦੀਆਂ ਬਣੀਆਂ ਹੋਈਆਂ ਹਨ। ਆਖਣ ਲੱਗੇ, ਇਸ ਤਰ੍ਹਾਂ ਫਿਰ ਭਾਈ ਜੇਠਾ ਜਾ ਕੇ ਮੈਦਾਨ ਵਿੱਚ ਅੜ ਖਲੋਤਾ। ਘਿਰਿਓ ਤੁਰ ਕੇ ਗਨ ਮੈਂ ਬਲੀ, ਬਹੁਤ ਤਨ ਮਿਲ ਮਾਰਾ। ਬੜਾ ਵੱਡਾ ਸੂਰਮਾ, ਵੱਡੇ ਗੁਰੂ ਦਾ ਵੱਡਾ ਭਰੋਸਾ ਰੱਖ ਕੇ ਅਤੇ ਵੱਡੀ ਕੁਰਬਾਨੀ ਦਾ ਜਜ਼ਬਾ ਰੱਖ ਕੇ ਜੰਗ ਵਿੱਚ ਜਾ ਕੁੱਦਿਆ। 10,000 ਸੈਨਾ ਦੇ ਸਾਹਮਣੇ ਉਸਨੇ ਜਾ ਜੈਕਾਰੇ ਬੁਲਾਏ ਅਤੇ ਉਸ ਢੰਗ ਦੇ ਨਾਲ ਲੱਲਾ ਬੇਗ ਨਾਲ ਉਹਦਾ ਜੰਗ ਹੋਇਆ, ਹੋਰ ਸੂਰਮਿਆਂ ਨਾਲ ਉਹਦਾ ਵੱਡਾ ਵੱਡਾ ਜੰਗ ਹੋਇਆ। ਔਰ ਫਿਰ ਅਖੀਰ ਵਿੱਚ ਘਿਰਿਓ ਤੁਰਕ ਗਨ ਮੈਂ ਬਲੀ, ਬਹੁਤ ਦਿਨ ਮਿਲ ਮਾਰਾ ਅਤੇ ਬਹੁਤ ਸਾਰੇ ਟਿੱਡੀ ਦਲ ਨੇ ਮਿਲ ਕੇ ਉਸ ਵੱਡੇ ਸੂਰਮੇ ਨੂੰ ਜਿਹੜਾ ਸੀ ਸ਼ਹੀਦ ਕਰ ਦਿੱਤਾ। ਅਤੇ ਫਿਰ ਵੀ ਉਸ ਮਰਦੇ ਮਰਦੇ ਦੇ ਸ਼ਹੀਦ ਹੁੰਦੇ ਹੁੰਦੇ ਦੀ ਰਸਨਾ ਤੋਂ ਵੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜੈਕਾਰੇ ਹੀ ਨਿਕਲ ਰਹੇ ਸਨ। ਇਸ ਤਰ੍ਹਾਂ ਵੱਡੇ ਗੁਰੂ ਦੀ ਵੱਡੀ ਜੈ ਜੈਕਾਰ ਕਰਦਾ ਹੋਇਆ ਵੱਡੇ ਨਾਮ ਵਾਲਾ ਭਾਈ ਜੇਠਾ ਮੈਦਾਨੇ ਜੰਗ ਵਿੱਚ ਆਪਣੀ ਵੱਡੀ ਕੁਰਬਾਨੀ ਭੇਟਾ ਕਰ ਗਿਆ। ਹੁਣ ਗੁਰ ਗਮਨੇ ਸਮੁਖ ਤੇ ਸੰਗਰ ਬੜ ਠਾਨਾ। ਫਿਰ ਉਸਦੇ ਸਾਹਮਣੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਾਬਲੀ ਬੇਗ ਦੇ ਆਏ ਹਨ ਤੇ ਵੱਡਾ ਜੰਗ ਮਚਿਆ। ਲਲਾ ਬੇਗ ਅਰ ਗੁਰੂ ਕੇ ਹੋਏ ਹੈ ਹਨ। ਸਾਹਮਣਿਓ ਗੁਰੂ ਪਾਤਸ਼ਾਹ ਜੀ ਦਾ ਤੇ ਲਲਾ ਬੇਗ ਦਾ ਘੋੜਾ, ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸੁਹੇਲਾ ਘੋੜਾ ਅਤੇ ਲਲਾ ਬੇਗ ਦਾ ਵੱਡਾ ਭਾਰਾ ਘੋੜਾ, ਉਹ ਸ਼ਹੀਦੀਆਂ ਪਾ ਗਏ। ਸੋ ਪੀ ਲੀਨੋ ਮਾਰ ਕਰ ਸਭ ਚਮੂ ਪ੍ਰਹਾਰੀ। ਮਹਾਰਾਜ ਸੱਚੇ ਪਾਤਸ਼ਾਹ ਘੋੜੇ ਤੋਂ ਉਤਰ ਕੇ ਐਸਾ ਵਾਰ ਕੀਤਾ ਕਿ ਲਲਾ ਬੇਗ ਦੇ ਸਰੀਰ ਦੇ ਟੁਕੜੇ ਟੁਕੜੇ ਹੋ ਗਏ। ਮਹਾਰਾਜ ਜੀ ਨੇ ਉਸਨੂੰ ਵੀ ਸੰਘਾਰ ਦਿੱਤਾ। ਭਈ ਪਰਾਜੈ ਤੁਰਕ ਇਮ ਗੁਰ ਜੈ ਕਰ ਭਾਰੀ। ਇਸ ਤਰ੍ਹਾਂ ਮਹਾਰਾਜ ਜੀ ਦੀ ਵੱਡੀ ਵਿਜੇ ਹੋਈ ਤੇ ਤੁਰਕਾਂ ਦੀ ਭਾਰੀ ਪਰਾਜਿਤਾ ਹੋਈ, ਭਾਰੀ ਹਾਰ ਹੋਈ। ਜਾਤੀ ਮਲਕ ਜੇ ਆਦ ਪਟ ਗਣ ਸਤਰ ਪ੍ਰਹਾਰੇ। ਇਸ ਤਰ੍ਹਾਂ ਭਾਈ ਜਾਤੀ ਮਲਕ ਆਦਿਕ ਜਿਹੜੇ ਸੂਰਮੇ ਸਨ ਉਹਨਾਂ ਨੇ ਬਹੁਤ ਸ਼ਸਤਰਾਂ ਦਾ ਪ੍ਰਹਾਰ ਕੀਤਾ। ਸੁਣ ਪੈ ਦੇਖਾ ਕਹਿਤ ਭਾ ਕਿਆ ਕਰੋ ਉਚਾਰੇ। ਇਸ ਤਰ੍ਹਾਂ ਬਹਾਦੁਰ ਬਾਬਾ ਬਿਧੀ ਚੰਦ ਜੀ ਸੁਣਾ ਰਹੇ ਸੀ ਅਤੇ ਪੈਂਦੇ ਖਾਨ ਨੂੰ ਲੱਗਿਆ ਵੀ ਮੇਰੀ ਹੇਠੀ ਆਉਂਦੀ ਪਈ, ਮੇਰੀ ਵਰਗੀ ਤਾਕਤ ਵਾਲਾ ਤਾਂ ਇਹਨਾਂ 'ਚ ਕੋਈ ਵੀ ਨਹੀਂ ਸੀ। ਮੇਰਾ ਬਾਹੂਬਲ, ਮੇਰਾ ਯੁੱਧ ਕਲਾ ਦਾ ਅਭਿਆਸ, ਮੇਰਾ ਕੱਦ ਕਾਠ, ਆਖਣ ਲੱਗਾ ਮੈਂ ਨਾਲ ਨਹੀਂ ਸੀ ਨਾ, ਤਾਂ ਜੇਠਾ ਜੀ ਮਾਰੇ ਗਏ, ਤਾਂ ਮਹਾਰਾਜ ਦਾ ਘੋੜਾ ਸ਼ਹੀਦ ਹੋ ਗਿਆ,
ता इस ढंग दे नाल होया। मैं हो तो जे रण विखे बल करत कनेरे। जे किधरे मैं भाई बिधी चंद जी होंदा ना जंग विच ते फिर मैं पल विच ही बड़े बल दिखांदा। गुर को जान न देत कब है हते अगेरे। मेरे होंदिया गुरु हरगोबिंद साहब जी नू जंगल जंग विच जान दी लोड़ ही नहीं सी पैणी। मैं कले नहीं 35,000 ऐ गाजरा वांगू विसा देना सी। क्यों जे ठारण होत हथ मैं बनत सहाई। जे किधरे मैं होंदा ते मैं भाई जेठे नू सही थोड़ी होण देना सी। मैं ओदी सहायता करदा। समा न आवे हथ कबू क्या कहूं सुनाई। पर की करा हुण समा दुबारे गया होया आ नहीं सकदा। ਜਿਵੇਂ ਸਿਆਣੇ ਕਹਿੰਦੇ ਨੇ ਨਾ ਵੀ ਤੀਰ ਕਮਾਨ ਚੋਂ ਅਤੇ ਬੋਲ ਜ਼ਬਾਨ ਚੋਂ ਗਿਆ ਹੋਇਆ ਫਿਰ ਵਾਪਸ ਨਹੀਂ ਆਉਂਦਾ। ਸਮਾਂ ਗਿਆ ਹੋਇਆ ਵਾਪਸ ਨਹੀਂ ਆਉਂਦਾ। ਬਲ ਮੇਰੋ ਜਗ ਵਿਦਤ ਹੈ ਜਿਹ ਨਾਮ ਸੁਨੰਤੇ। ਮੇਰਾ ਤਾਂ ਭਾਈ ਬਿਧੀ ਚੰਦ ਜੀ ਬਲ ਸਾਰਾ ਜਗਤ ਜਾਣਦਾ ਹੀ ਹੈ ਮੈਂ ਕਿੰਨਾ ਬਲੀ। ਮੈਂ ਆਉਂਦਾ ਅਤੇ ਘੋੜੇ ਚੁੱਕ ਚੁੱਕ ਕੇ ਨਾ ਸੁੱਟ ਦਿੰਦਾ। ਮੈਂ ਕਰ ਦਿੰਦਾ। ਭਾਜਤ ਸਤਰੂ ਬ੍ਰਿੰਦ ਤਿਤ ਨਾ ਠਹਿਰ ਸਕੇ ਤੇ। ਹੁਣ ਇੰਝ ਲੱਗਦਾ ਪਿਆ ਬਈ ਪੈਂਦੇ ਖਾਨ ਮਹਾਰਾਜ ਜੀ ਦੇ ਜੰਗ ਦੀ ਗਾਥਾ ਨਹੀਂ ਸੁਣ ਰਿਹਾ, ਆਪਣੇ ਬਲ ਦੀ ਗਾਥਾ ਸੁਣਾ ਰਿਹਾ, ਆਪਣੇ ਯੁੱਧ ਕੌਸ਼ਲ ਕਲਾ ਦੀ ਗਾਥਾ ਸੁਣਾ ਰਿਹਾ ਹੈ। ਤੀਰਨ ਸੋ ਬੇਦਤ ਕਰੇਗਾ ਫੇਰ ਕਿਰਪਾਨਾ। ਔਰ ਇਸ ਤਰ੍ਹਾਂ ਦੇ ਨਾਲ ਕਹਿਣ ਲੱਗਾ, ਮੇਰੋ ਜਗ ਬਲ ਮੇਰੋ ਜਗ ਬਿਦਤ ਹੈ ਜੇ ਨਾਮ ਸੁਨੰਤੇ। ਸਾਰੇ ਲੋਕ ਮੇਰਾ ਨਾਮ ਸੁਣਦੇ ਨੇ ਜਾਣਦੇ ਨੇ। ਭਾਜਤ ਸਤਰ ਬ੍ਰਿੰਦ ਤੇ ਨਾ ਠਹਿਰ ਸਕੰਤੇ। ਮੈਂ ਲੜਨਾ ਕੀ ਸੀ, ਮੈਂ ਲਲਕਾਰਾ ਹੀ ਮਾਰ ਦਿੰਦਾ ਅਤੇ ਸਾਰੇ 35,000 ਸੈਨਿਕ ਭੱਜ ਜਾਣੇ ਸੀ। ਮੈਨੂੰ ਕਿਉਂ ਨਹੀਂ ਬੁਲਾਇਆ। ਤੀਰਨ ਸੋ ਬੇਦਤ ਘਣੇ ਗਹਿ ਫੇਰ ਕਿਰਪਾਨਾ। ਬੜਿਆਂ ਨੂੰ ਮੈਂ ਤੀਰਾਂ ਨਾਲ ਵਿੰਨ ਦਿੰਦਾ ਫਿਰ ਕਿਰਪਾਨ ਫੇਰ ਦਿੰਦਾ। ਸੰਘਾਰਤ ਹੀ ਕਰ ਤੂੰ ਮੈਂ ਗੁਰ ਅਗਰ ਮਦਾਨਾ। ਮਹਾਰਾਜ ਜੀ ਨੂੰ ਲੋੜ ਹੀ ਨਹੀਂ ਸੀ ਪੈਣੀ, ਮੈਂ ਸਤਿਗੁਰੂ ਤੋਂ ਬਿਨਾਂ ਹੀ ਸਾਰਾ ਮੈਦਾਨ ਸਾਫ ਕਰ ਦਿੰਦਾ। ਨਿਕਟ ਨਾ ਹੋਨੇ ਦੇ ਤ੍ਰਿਪ ਕਾਲਤ ਕਮਸਾਨਾ। ਕਿਸੇ ਦੁਸ਼ਮਣ ਨੂੰ ਮੇਰੇ ਹੁੰਦਿਆਂ ਉਹ ਲਾਗੇ ਆ ਸਕਦੇ ਸਨ, ਮੈਂ ਵੱਡਾ ਜੰਗ ਮਚਾ ਦਿੰਦਾ। ਕਿਉਂ ਜੇਠਾ ਹੈ ਮਰਤ ਰਣ ਕਿਆ ਕਰੋ ਬਖਾਨਾ। ਮਹਾਰਾਜ ਜੀ ਦਾ ਘੋੜਾ ਵੀ ਨਾ ਮਰਦਾ, ਭਾਈ ਜੇਠਾ ਵੀ ਸ਼ਹੀਦ ਨਾ ਹੁੰਦਾ, ਪਰ ਹੁਣ ਮੈਂ ਕੀ ਕਹਿ ਸਕਦਾ ਹਾਂ। ਵਿਦਿਆ ਸੁਣ ਕੇ ਕਹਿਤ ਭਾ ਕਿਮ ਜਿਮ ਹੈ ਤੈਸੇ। ਬਹਾਦਰ ਬਾਬਾ ਬਿਧੀ ਚੰਦ ਜੀ ਕਹਿਣ ਲੱਗੇ ਬਈ ਗੱਲ ਇਹ ਹੈ ਵੀ ਜਿਵੇਂ ਵੀ ਹੋਇਆ ਉਹ ਇਸ ਤਰ੍ਹਾਂ ਹੀ ਹੋਇਆ ਹੈ। ਪਰ ਗੁਰ ਕੀ ਮਰਜ਼ੀ ਕਹਾਂ ਲਕ ਸਕੈ ਨ ਕੈਸੇ। ਇਹ ਵੀ ਗੱਲ ਠੀਕ ਹੈ, ਤੂੰ ਠੀਕ ਹੀ ਕਹਿੰਦਾ ਹੋਵੇਂਗਾ ਆਪਣੇ ਹਿਸਾਬ ਨਾਲ, ਪਰ ਤੈਨੂੰ ਬੁਲਾਉਣਾ ਨਾ ਬੁਲਾਉਣਾ ਇਹ ਤੇਰੀ ਜਾਂ ਮੇਰੀ ਮਰਜ਼ੀ ਤਾਂ ਨਹੀਂ ਨਾ। ਜੰਗ ਵਿੱਚ ਆਪ ਜਾਣਾ ਜਾਂ ਨਾ ਜਾਣਾ, ਭਾਈ ਜੇਠਾ ਜੀ ਦਾ ਸ਼ਹੀਦ ਹੋਣਾ ਜਾਂ ਨਾ ਹੋਣਾ ਇਹ ਮੇਰੇ ਤੇਰੇ ਵਰਗਿਆਂ ਦੇ ਵੱਸ ਦੀ ਗੱਲ ਤਾਂ ਨਹੀਂ ਨਾ। ਇਹ ਤਾਂ ਸਤਿਗੁਰੂ ਦੀ ਆਪਣੀ ਇੱਛਾ ਹੈ, ਆਪਣੀ ਰਜ਼ਾ ਹੈ। ਇਮ ਨਿਸ ਮੈਂ ਕਰ ਵਾਰਤਾ ਮਿਲ ਕੇ ਸਭ ਸੰਗਾ। ਇਸ ਤਰ੍ਹਾਂ ਰਾਤ ਵਿੱਚ ਵਾਰਤਾਲਾਪ ਕਰਕੇ ਤੇ ਸਾਰਿਆਂ ਨਾਲ ਮਿਲ ਕੇ ਜਾਤੀ ਮਲਕ ਜੇ ਆਦਿ ਹੈ ਸੁਭ ਬਜਤ ਅੰਗਾ। ਇਸ ਤਰ੍ਹਾਂ ਭਾਈ ਜਾਤੀ ਮਲਕ ਆਦਿ ਦਾ ਸੁੱਖ ਪੁੱਛ ਕੇ ਖਾਣ ਪਾਨ ਕਰ ਜਥਾ ਸੁਖ ਸਭ ਨਿਸ ਬਿਸਰਾਮੇ। ਇਸ ਤਰ੍ਹਾਂ ਫਿਰ ਭੋਜਨ ਆਦਿਕ ਕਰਕੇ ਸਭ ਨੇ ਰਾਤ ਸਮੇਂ ਵਿਸਰਾਮ ਕੀਤਾ। ਅਨਧਿਕਾਰ ਘਰ ਘਰ ਵਿਖੇ ਲੈ ਸਤਿਗੁਰ ਨਾਮੇ। ਸ੍ਰੀ ਕਰਤਾਰਪੁਰ ਸਾਹਿਬ ਜੀ ਦੀਆਂ ਹਰ ਗਲੀ ਗਲੀ ਵਿੱਚ, ਕੂਚੇ ਕੂਚੇ ਵਿੱਚ, ਘਰ ਘਰ ਵਿੱਚ ਮਹਾਰਾਜ ਜੀ ਦਾ ਨਾਮ ਬੜੇ ਸਨਮਾਨ ਨਾਲ ਲਿਆ ਜਾ ਰਿਹਾ। ਇਸੇ ਤਰ੍ਹਾਂ ਗੁਜਰਵਾਲ ਵਿੱਚ ਵੀ ਔਰ ਇਸੇ ਤਰ੍ਹਾਂ ਕਾਂਗੜਪੁਰ ਵਿੱਚ ਵੀ, ਭਾਈ ਰੂਪਚੰਦ ਜੀ ਦੇ ਨਗਰ ਵਿੱਚ ਵੀ, ਸਭ ਪਾਸੇ ਜਿੱਧਰੋਂ ਮਹਾਰਾਜ ਲੰਘਦੇ ਨੇ ਸਤਕਾਰ ਨਾਲ ਹੀ ਨਾਮ ਲਿਆ ਜਾ ਰਿਹਾ ਹੈ। ਰਹੀ ਜਾਮ ਜਬ ਜਾਮਨੀ ਜਗ ਗੁਰ ਤਬ ਜਾਗੇ। ਜਦੋਂ ਪਹਿਰ ਰਾਤ ਰਹਿ ਗਈ ਭਾਵ ਅੰਮ੍ਰਿਤ ਵੇਲੇ ਸਾਹਿਬ ਜੀ ਜਾਗੇ ਹਨ। ਸੋਚ ਸਨਾ ਨੇ ਬੈਠ ਪੁਨ ਧਿਆਨ ਸੂਰਸ ਪਾਗੇ। ਪਰ ਇਸ ਤਰ੍ਹਾਂ ਸਰੀਰਕ ਕਿਰਿਆਵਾਂ ਇਸ਼ਨਾਨ ਕਰਕੇ
ते फिर ध्यान में रस सहित बैठ गए, जाप करते पे ने महाराज जी की बाणी, जपजी साहब का पाठ करते पे। ये जो सुरस शब्द भाई जी ने वरत्या है ना, यदा मतलब रस सहित। साढ़े किन्ने क हो गए जड़े नितनेम करते ने, तो साध संगत फिर किन्ने क हो गए जड़े बिना रस तो ही करते ने, भजाई जाणगे भजाई जाणगे। जिमें बाणी मुका के ही छड़नी नहीं, रस नाल पहले तो वो ही घट ने जड़े नितनेम करते ने, तो फिर उन्हां दी गिणती तो बहुत घट जाती है जड़े रस नाल करते ने। एक एक बचन नूं प्रेम नाल पढ़ते, उदियां लगा मात्रा देखते ने भी दीर्घ मात्रा है कि लघु मात्रा है, देख के इहनूं ही गुरु ग्रंथ साहब जी का दीदार कहिंदे भी ये देखणियां कि किन्नियां मात्रा लगियां होईयां। आम सिख की जे गल करिए तां उसनूं इन्ना ही पुछ लईए ना भी मूल मंत्र विच मात्रा किन्नियां ने, चुप कर जाए, आखेगा जी गुटका लियाओ फिर देख के दसदा। इहदा मतलब है कि बाणी पढ़ी जरूर है रोज़, पर बाणी दा दीदार नहीं किया, दर्शन नहीं किया। ते दर्शन करन वालियां लई ये सुभाग है, आख्या जांदा है गुरु ग्रंथ पाठ दीदार दा ध्यान तरके बोलो जी। शहीदां लई भी है जिन्हां बंद बंद कटवाए, खोपरियां लुहाइयां आदिक, गुरु पातशाह जी दे अस्थानां दी नाम कमाई करके भी आख्या जांदा है। पर सब तो पहला जिस सन्मान नूं दोहराया जांदा है वह गुरु ग्रंथ साहब जी दे पाठ दा दीदार करन वालियां दा। श्री गुरु ग्रंथ साहब जी दे पाठ दीदार दा ध्यान करके बोलो जी, क्योंकि सौखा नहीं है साध संगत। इस तरह मत्था टेकना भी सौखा नहीं है, भाव टिक जाना गुरु दे चरणा ते, होर कोई विचार ही ना रहना। सेवा करनी कोई सौखी नहीं है, बहुत वड्डे भाग होवन ते तां सेवा बनती है, तां महाराज दी मेहर वरतदी है। इस तरह अमृत वेले जागना भी कोई सौखा नहीं है, फिर इशनान करना, फिर जप करना, ते फिर रस प्राप्त हो जाना। महाराज सच्चे पातशाह रस सहित जाप करदे हन। आसा वार सुराग तुन गावत सुनियते, इस तरह फिर महाराज सच्चे पातशाह पहले जाप करदे। एक एक गुरु प्रताप सूरज ग्रंथ का जिहड़ा पन्ना है ना, एक एक पन्ना महाराज जी दे इतिहास का कम अज कम चार चार वारी अमृत वेले का जिक्र है। तो भाई मैं अर्ज करा, जिस चीज़ का बंदे दे मन ते बहुत प्रभाव होए ना, जिस व्यक्ति का बहुत प्रभाव होए उहदा जिक्र बंदा करता रहिंदा, एक वारी दो वारी चार वारी उहदा जिक्र करता है। इस तरह भाई साहब भाई संतोख सिंह जी द्वारा बार बार गुरु साहिब दे अमृत वेले जागण का जिक्र करना, नाम जपण का जिक्र करना, रस सहित जपण दा, बाणी पढ़न दा जिक्र करना, ये दसदा है कि ये इतिहास एवें नहीं लिखिया गया। भाई संतोख सिंह जी दे हिरदे ते अमृत वेले दा बहुत वड्डा प्रभाव है, बहुत वड्डा प्रभाव है। अज मैं देखिया मस्कीन जी नूं शरीर करके गया कोई 16 साल हो गए, ते अज भी संगतां रोज़ उन्हां नूं सवेरे सुणदियां ने और कहिंदियां ने भई एक एक गल नूं 100-100 वार सुनीए ते तां वी रस नवां हुंदा। पता क्यों? 18 साल मैं उन्हां दे विद्यार्थी रूप चलदा रहा, मेरा सुभाग है, पर मैं उन्हां नूं कदी अमृत वेले सुते हुए नहीं देखिया। इसलिए एक एक बचन उन्हां दा रस वाला है। जिहड़े नाम जपण वाले हुंदे ने उन्हां दे बचना च रस हुंदा है, और यह सानू सिखाया गुरु पातशाह ने आप जाप करके। मैनू बड़े कहिंदे ने साडे सत्कारयोग मुख सेवादार जी जथेदार अवतार सिंह जी हित बैठे ने, मैनू कई कहिंदे ने भी इन्हां नूं ना ब्लड प्रैशर है, ना इन्हां नूं शुगर है, ना इन्हां दे कोई शरीरक होर कष्ट है, ते चेहरा भी बच्चियां वर्गा है। कारण की है?
ਅਤੇ ਮੈਂ ਕਿਹਾ ਕਾਰਨ ਇਹ ਹੈ ਵੀ 14 ਬਾਣੀਆਂ ਦਾ ਨਿਤਨੇਮ ਰੋਜ਼ ਕਰਦੇ ਨੇ। ਇਹਨਾਂ ਆਪ ਦੱਸਿਆ ਬਾਣੀਆਂ ਗਿਣ ਗਿਣ ਕੇ ਵੀ ਹੈ ਮੈਂ ਨਿਤਨੇਮ। ਇਹ ਨਿਤਨੇਮ ਜਿਹਦੀ ਝੋਲੀ 'ਚ ਹੁੰਦਾ ਉਹਦੀ ਜ਼ਿੰਦਗੀ ਸਦਾ ਬਰਕਤਾਂ ਨਾਲ ਭਰੀ ਰਹਿੰਦੀ ਹੈ। ਉਹ ਅੰਮ੍ਰਿਤ ਵੇਲੇ ਸੌਂਦਾ ਨਹੀਂ ਹੈ ਅਤੇ ਜੇ ਸੁੱਤਾ ਰਹਿ ਜਾਏ ਫਿਰ ਬਾਬਾ ਫਰੀਦ ਕਹਿੰਦੇ ਨੇ ਫਿਰ ਤੂੰ ਜਿਉਂਦਾ ਮੁਰਦਾ ਹੀ ਹੈਗਾ ਹੋਰ ਕੱਖ ਨਹੀਂ। ਫਰੀਦਾ ਪਿੱਛਲ ਰਾਤ ਨਾ ਜਾਗਿਓ ਜੀਵਿੰਦੜੋ ਮੋਇਓ ਫਿਰ ਤੂੰ ਜਿਉਂਦਾ ਮਰਿਆ ਸਮਾਨ। ਅਤੇ ਮੁਰਦੇ ਨੂੰ ਜਿੱਥੇ ਮਰਜ਼ੀ ਚੁੱਕ 'ਤੇ ਤੁਰੇ ਫਿਰੋ ਕੋਈ ਬੋਲ ਥੋੜ੍ਹੀ ਸਕਦਾ ਹੈ ਕੋਈ ਕੰਮ ਥੋੜ੍ਹੀ ਸਵਾਰ ਸਕਦਾ ਹੈ। ਬਿਨਾਂ ਅੰਮ੍ਰਿਤ ਜਾ ਵੇਲੇ ਜਾਗਣ ਤੋਂ ਬਿਨਾਂ ਨਿਤਨੇਮ ਤੋਂ ਬਿਨਾਂ ਜਾਪ ਤੋਂ ਅਸੀਂ ਹੋਰ ਕੁਛ ਨਹੀਂ ਹਾਂ ਨਿਰੇ ਮੁਰਦੇ ਹੀ ਹੈਗੇ ਹਾਂ। ਗੁਰੂ ਦਾ ਨਿਤਨੇਮ ਮਹਾਂਮੰਤਰ ਗੁਰਮੰਤਰ ਦਾ ਜਾਪ ਸਾਨੂੰ ਮੁਰਦਿਆਂ ਨੂੰ ਜੀਵਨ ਦਿੰਦਾ ਹੈ ਸਾਨੂੰ ਜ਼ਿੰਦਗੀ ਪ੍ਰਦਾਨ ਕਰਦਾ ਹੈ। ਅਤੇ ਮਹਾਰਾਜ ਸੱਚੇ ਪਾਤਸ਼ਾਹ ਆਪ ਜਾਗਦੇ ਹਨ ਫਿਰ ਧਿਆਨ ਵਿੱਚ ਰਸ ਸਹਿਤ ਜਪ ਕਰਦੇ ਹਨ। ਜਹਾਂ ਕਹਾਂ ਆਸਾ ਵਾਰ ਸੁਲਾਗ ਤੁਨ ਗਾਵਤ ਸੁਣੀ ਅੰਤੇ। ਮਹਾਰਾਜ ਸੱਚੇ ਪਾਤਸ਼ਾਹ ਆਸਾ ਦੀ ਵਾਰ ਦਾ ਕੀਰਤਨ ਸੁਣਦੇ ਨੇ। ਸਾਧ ਸੰਗਤ ਨਾਰਾਜ਼ ਨਾ ਹੋਣਾ ਜੇ ਪਰਸੈਂਟੇਜ ਕੱਢੀਏ ਨਾ ਤਾਂ ਅਸੀਂ ਦੁਨੀਆ ਦੇ ਵਿੱਚ 2-2.5% ਹਾਂ ਅਤੇ ਸਾਡੇ 'ਚ ਆਸਾ ਦੀ ਵਾਰ ਸੁਣਨ ਵਾਲੇ ਵੀ 2-2.5% ਹੀ ਹੋਣੇ ਨੇ ਸ਼ਾਇਦ ਜ਼ਿਆਦਾ ਨਹੀਂ ਲੱਭੇ ਜਾ ਸਕਦੇ। ਅੰਮ੍ਰਿਤ ਵੇਲੇ ਗੁਰਦੁਆਰੇ ਖਾਲੀ ਪਏ ਰੌਣਕ ਕੋਈ ਨਹੀਂ ਕਾਰਨ ਕੀ ਹੈ ਮਾਫ਼ੀ ਮੰਗ ਕੇ ਕਹਿੰਦਾ ਹਾਂ ਜੇ ਰਾਤ ਨੂੰ ਕੋਈ ਨਸ਼ੇ ਕਰਕੇ ਸੌਵੇਗਾ ਅੰਮ੍ਰਿਤ ਵੇਲੇ ਕਿੱਥੋਂ ਉੱਠੇਗਾ ਅਤੇ ਗੁਰਦੁਆਰੇ ਕਿੱਥੋਂ ਆਏਗਾ। ਗੁਰਸਿੱਖਾ ਜੇ ਤੂੰ ਆਪਣੇ ਗੁਰਦੁਆਰਿਆਂ ਨੂੰ ਰੌਣਕਮਈ ਕਰ ਲਵੇਗਾ ਤੇਰਾ ਸਾਰਾ ਜੀਵਨ ਰੌਣਕਿਆਂ ਨਾਲ ਭਰਿਆ ਰਹੇਗਾ ਖੁਸ਼ੀਆਂ ਨਾਲ ਭਰਿਆ ਰਹੇਗਾ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ ਬੇਸ਼ੱਕ ਕਥਾ ਸੁਣੀ ਜਾਈਏ ਸੁਣਾਈ ਜਾਈਏ ਪਰ ਜੇ ਅੰਮ੍ਰਿਤ ਵੇਲਾ ਨਹੀਂ ਹੈ ਫਿਰ ਗੁਰੂ ਦੀ ਮਿਹਰ ਨਹੀਂ ਬਰਸੇਗੀ ਫਿਰ ਗੁਰੂ ਦੀ ਮਿਹਰ ਤੋਂ ਵਾਂਝੇ ਰਹਿ ਜਾਵਾਂਗੇ। ਇਸ ਲਈ ਇਹ ਦਾਤ ਸਭ ਤੋਂ ਵੱਡੀ ਹੈ ਔਰ ਇਹ ਮੰਗ ਕੇ ਮਿਲਦੀ ਹੈ ਗੁਰੂ ਕੋਲੋਂ ਮੰਗਣੀ ਚਾਹੀਦੀ ਹੈ ਵੀ ਗੁਰੂ ਮੇਰੀ ਝੋਲੀ ਵਿੱਚ ਅੰਮ੍ਰਿਤ ਵੇਲਾ ਪਾ ਦੇ। ਬਹੁਤ ਪਰਿਵਾਰਾਂ ਵਿੱਚ ਅਖੰਡ ਪਾਠ ਹੁੰਦੇ ਨੇ ਮੁਬਾਰਕ ਲੜੀਆਂ ਚੱਲ ਪੈਂਦੀਆਂ ਨੇ ਮੁਬਾਰਕ ਹੈ ਪਰ ਮੰਗਾਂ ਨਾਲ ਦੁਨਿਆਵੀ ਜੁੜੀਆਂ ਹੋਈਆਂ ਬਈ ਇਹ ਮਿਲ ਜਾਏ ਪੁੱਤਰ ਹੋ ਜਾਏ ਪੋਤਰਾ ਹੋ ਜਾਏ ਇਹ ਜ਼ਮੀਨ ਦਾ ਕੇਸ ਫਸਿਆ ਰਜਿਸਟਰੀ ਹੋ ਜਾਏ ਇਹ ਫਲਾਣਾ ਹੋ ਜਾਏ। ਅੱਜ ਤੱਕ ਸਾਧ ਸੰਗਤ ਜੇ ਤੁਹਾਡੇ ਸਾਹਮਣੇ ਹੋਇਆ ਹੋਵੇ ਤਾਂ ਮੈਨੂੰ ਦੱਸ ਦੇਣਾ ਮੈਂ ਕਹਿ ਦਿਆ ਕਰਾਂਗਾ ਪਰ ਮੇਰੇ ਦੇਖਣ ਵਿੱਚ ਨਹੀਂ ਆਇਆ ਵੀ ਕਿਸੇ ਨੇ ਇਹ ਅਖੰਡ ਪਾਠ ਇਸ ਲਈ ਕਰਾਇਆ ਹੋਵੇ ਕਿ ਮਹਾਰਾਜ ਅਖੰਡ ਪਾਠ ਕਰਾ ਰਿਹਾ ਮੈਨੂੰ ਅੰਮ੍ਰਿਤ ਦੀ ਦਾਤ ਮਿਲ ਜਾਏ ਮੈਨੂੰ ਅੰਮ੍ਰਿਤ ਵੇਲਾ ਮਿਲ ਜਾਏ। ਸ਼ਾਇਦ ਕੋਈ ਵਿਰਲਾ ਹੋਵੇਗਾ ਜੇ ਹੋਇਆ ਹੋਵੇ ਤਾਂ ਮੈਨੂੰ ਦੱਸ ਦੇਣਾ ਕਹਿ ਦੇਣਾ ਬਈ ਸਿੰਘ ਸਾਹਿਬ ਆਹ ਗੱਲ ਨਾਲ ਕਹਿ ਦਿਆ ਕਰੋ ਮੈਨੂੰ ਕਹਿੰਦਿਆਂ ਪ੍ਰਸੰਨਤਾ ਹੋਵੇਗੀ। ਇਹ ਵਾਰ ਵਾਰ ਮਹਾਰਾਜ ਜੀ ਦੇ ਅੰਮ੍ਰਿਤ ਵੇਲੇ ਜਾਗਣ ਦਾ ਜ਼ਿਕਰ ਹੈ ਜ਼ਿਆਦਾ ਦਿਨ ਨਹੀਂ। ਸਾਡਾ ਸਰੀਰ ਜਿਹੜਾ ਕੰਮ 23 ਦਿਨ ਲਗਾਤਾਰ ਕਰ ਲਈਏ ਉਹਦਾ ਹੈਬਚੁਅਲ ਹੋ ਜਾਂਦਾ। 23 ਦਿਨ ਲਗਾਤਾਰ ਕਸ਼ਟ ਕਰ ਲਓ ਔਖੇ ਹੋ ਲਓ ਔਖੇ ਹੋ ਕੇ ਅੰਮ੍ਰਿਤ ਵੇਲੇ ਜਾਗ ਪਓ 24ਵੇਂ ਦਿਨ ਔਖਾ ਨਹੀਂ ਹੋਣਾ ਪਏਗਾ ਸਰੀਰ ਅਪਣਾ ਲਏਗਾ। ਨਿਤਨੇਮ ਕਰ ਲਓ ਮਨ ਅਪਣਾ ਲਵੇਗਾ ਅਤੇ ਜੇ ਮਨ ਅਪਣਾ ਲਵੇ ਫਿਰ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਸਾਨੂੰ ਅਪਣਾ ਲੈਣਗੇ ਅਤੇ ਆਖਣਗੇ ਖਾਲਸਾ ਮੇਰੋ ਰੂਪ ਹੈ ਖਾਸ ਇਸੇ 'ਚ ਮੈਂ ਨਿਵਾਸ ਕਰਦਾ ਹਾਂ। ਮਹਾਰਾਜ ਸੱਚੇ ਪਾਤਸ਼ਾਹ ਫਿਰ ਜਾਪ ਕਰਕੇ ਨਿਤਨੇਮ ਕਰਕੇ ਫਿਰ ਸਾਰੀ ਆਸਾ ਕੀ ਵਾਰ ਦਾ ਕੀਰਤਨ ਸੁਣਦੇ ਹਨ। ਜਹਾਂ ਕਹਾਂ ਗੁਰ ਗਿਰਾ ਸਿੱਖ ਧਰ ਪ੍ਰੇਮ ਪਠੰਤੇ। ਤੇ ਜਿੱਥੇ ਕਿੱਥੇ ਭਾਵ ਹਰ ਜਗ੍ਹਾ ਗੁਰੂ ਕੇ ਸਿੱਖ ਗੁਰੂ ਗਿਰਾ ਦਾ ਮਤਲਬ ਹੈ ਗੁਰੂ ਦੇ ਬਚਨ ਬਾਣੀ ਦਾ ਪਾਠ ਕਰਦੇ ਹਨ। ਲਗ ਦੁੰਦਬ ਨੋਬਤ ਬਜਤ ਆਨੰਦ ਉਪਜੰਤੀ। ਔਰ ਇਸ ਤਰ੍ਹਾਂ ਦੇ ਨਾਲ ਛੋਟੇ ਵੱਡੇ ਨਗਾਰੇ ਵੱਜ ਰਹੇ ਹਨ ਧੁਨ ਉੱਠ ਰਹੀ ਹੈ ਬੜਾ ਆਨੰਦ ਪੈਦਾ ਹੋ ਰਿਹਾ ਹੈ। ਸੰਗਨ ਫੀਰੀ ਗੁਰ ਸਭ ਦੀ ਗਾਵਤ ਸੁਖਵੰਤੀ। ਸਹਿਨਾਈਆਂ ਆਦਿਕ ਵੱਜ ਰਹੀਆਂ ਨੇ ਸਾਧ ਵੱਜ ਰਹੇ
ਤੇ ਗੁਰੂ ਦਾ ਸ਼ਬਦ ਗਾਇਆ ਜਾ ਰਿਹਾ ਹੈ। ਬਰਖਾ ਸੁਦਾ ਮਨਿੰਦ ਹੈ ਧੁਨ ਸ੍ਰੀ ਗੁਰਬਾਣੀ। ਔਰ ਇਸ ਤਰ੍ਹਾਂ ਦੇ ਨਾਲ ਅੰਮ੍ਰਿਤ ਸਮਾਨ ਹੈ ਸਤਿਗੁਰੂ ਪਾਤਸ਼ਾਹ ਦੀ ਬਾਣੀ ਦੀ ਧੁਨੀ। ਉਠੇ ਆਨੰਦ ਤੇ ਸੁਨਤ ਸਭ ਸਤਨਾਮ ਬਖਾਨੀ। ਸਾਰੇ ਮਹਾਰਾਜ ਜੀ ਦੇ ਨਾਲ ਆਸਾ ਦੀ ਵਾਰ ਦਾ ਕੀਰਤਨ ਸੁਣਦੇ। ਕਈ ਕਹਿੰਦੇ ਨੇ ਬਈ ਮਹਾਰਾਜ ਕੋਲ ਇੰਨੀ ਵੱਡੀ ਸੈਨਾ ਸੀ ਤੇ ਕਿਸੇ 'ਤੇ ਹਮਲਾ ਕਿਉਂ ਨਹੀਂ ਕੀਤਾ, ਕਿਸੇ ਦਾ ਰਾਜ ਕਬਜ਼ੇ ਕਰ ਲੈਂਦੇ, ਸਾਨੂੰ ਸੌਖਾ ਹੋ ਜਾਂਦਾ। ਮੈਂ ਕਿਹਾ ਤੁਹਾਡੇ ਵਰਗੀ ਰਾਏ ਦੇਣ ਵਾਲਾ ਹੀ ਕੋਈ ਨਹੀਂ ਸੀ ਉਦੋਂ ਮਹਾਰਾਜ ਨੂੰ। ਸਾਰੀ ਸੈਨਾ ਅੰਮ੍ਰਿਤ ਵੇਲੇ ਉੱਠਦੀ ਸੀ, ਆਸਾ ਕੀ ਵਾਰ ਦਾ ਕੀਰਤਨ ਸੁਣਦੀ ਸੀ, ਜਾਪ ਕਰਦੀ ਸੀ। ਅਤੇ ਮੈਂ ਅਰਜ਼ ਕਰਾਂ, ਜਿਹੜਾ ਜਾਪ ਕਰੇ, ਬਾਣੀ ਦਾ ਕੀਰਤਨ ਸੁਣੇ ਅਤੇ ਗੁਰੂ ਗਿਰਾ ਬਾਣੀ ਦਾ ਚੱਲਦਾ ਫਿਰਦਾ ਪਾਠ ਕਰੇ, ਉਹ ਕਿਸੇ ਦੇ ਘਰ 'ਤੇ, ਜ਼ਮੀਨ 'ਤੇ, ਧਨ 'ਤੇ ਕਬਜ਼ਾ ਕਰਨ ਬਾਰੇ ਸੋਚ ਸਕਦਾ ਹੈ? ਕਿਸੇ 'ਤੇ ਹਮਲਾ ਕਰਨ ਬਾਰੇ ਸੋਚ ਸਕਦਾ ਹੈ? ਅਸੀਂ ਪਤਾ ਨਹੀਂ ਕਿਹੋ ਜਿਹੇ ਨਿਤਨੇਮੀ ਹਾਂ, ਇੱਕ ਦੂਜੇ ਦੀਆਂ ਪੱਗਾਂ ਲਾਉਣ 'ਤੇ ਅਮਾਦਾ ਹੋ ਜਾਂਦੇ, ਇੱਕ ਦੂਜੇ ਦੀ ਜਾਨ ਲੈਣ 'ਤੇ ਅਮਾਦਾ ਹੋ ਜਾਂਦੇ ਹਾਂ। ਇਹਦਾ ਮਤਲਬ ਅਸੀਂ ਨਾਮ ਨਾਲ ਜੁੜੇ ਹੋਏ ਨਹੀਂ, ਅਸੀਂ ਗੁਰੂ ਵਾਲੇ ਬਣੇ ਹੋਏ ਨਹੀਂ ਆ। ਹਿਮ ਪ੍ਰਭਾਤ ਮੰਗਲ ਸਹਿਤ ਸੁਭ ਭਇਓ ਪ੍ਰਕਾਸ਼ਾ। ਖੁਸ਼ੀਆਂ ਭਰੀ ਪ੍ਰਭਾਤ ਬਣੀ, ਪ੍ਰਭਾਤ ਮੰਗਲ ਸਹਿਤ। ਮੈਂ ਦੇਖਿਆ ਸਵੇਰੇ ਸਵੇਰੇ ਲੋਕ ਵਟਸਐਪਾਂ 'ਤੇ ਸੁਭ ਪ੍ਰਭਾਤ ਲਿਖਦੇ ਨੇ ਇੱਕ ਦੂਜੇ ਨੂੰ। ਉਹ ਪੁਰਖਾ, ਤੇਰੀ ਆਪਣੀ ਸੁਭ ਹੋਈ ਵੀ ਹੈ ਕਿ ਨਹੀਂ ਹੋਈ? ਜੇ ਜਾਪ ਹੀ ਨਹੀਂ ਕੀਤਾ, ਨਿਤਨੇਮ ਹੀ ਨਹੀਂ ਕੀਤਾ, ਤਾਂ ਤੇਰੀ ਸੁਭ ਪ੍ਰਭਾਤ ਕਿਵੇਂ ਹੋਈ? ਜੇ ਤੇਰੀ ਨਹੀਂ ਹੋਈ, ਤੇਰਾ ਹੀ ਦੀਵਾ ਬੁੱਝਿਆ ਹੋਇਆ, ਅਤੇ ਬਾਕੀਆਂ ਦੇ ਘਰ ਚਾਨਣ ਕਿੱਥੋਂ ਕਰੇਗਾ? ਸੰਧਿਆ ਸਮੇਂ ਤੂੰ ਰਹਿਰਾਸ ਨਹੀਂ ਕਰਦਾ, ਅੰਮ੍ਰਿਤ ਵੇਲੇ ਤੂੰ ਨਿਤਨੇਮ ਨਹੀਂ ਕਰਦਾ, ਗੁਰਦੁਆਰੇ ਤੂੰ ਆਸਾ ਕੀ ਵਾਰ ਦਾ ਕੀਰਤਨ ਹੀ ਨਹੀਂ ਸੁਣਦਾ। ਬਲਕਿ ਦੁੱਖ ਦੀ ਗੱਲ ਹੈ, ਕਈ ਤਾਂ ਸਾਡੇ ਗੁਰਦੁਆਰੇ ਐਸੇ ਨੇ ਜਿੱਥੇ ਰਾਗੀ ਜਿੱਥੇ ਵੀ ਨਹੀਂ ਹੈਗੇ, ਕਹਿੰਦੇ ਕੀ ਕਰਨਾ, ਐਵੇਂ ਤਬਲਾ ਵਜਾਉਂਦੇ ਰਹਿੰਦੇ। ਉਹਨਾਂ ਨੂੰ ਇਸ ਤਰ੍ਹਾਂ ਲੱਗਦਾ ਹੈ ਗੁਰੂ ਬਾਣੀ ਦੇ ਕੀਰਤਨ ਦਾ ਅੰਦਰ ਰਸ ਨਹੀਂ ਬਣੇ, ਆਨੰਦ ਨਹੀਂ ਬਣਿਆ, ਇਸ ਕਰਕੇ ਅਸੀਂ ਖਪਦੇ ਹੋਏ ਦਿਖਾਈ ਪੈਂਦੇ ਹਾਂ। ਫਿਰ ਸਿੱਖ ਨਾਮ ਜਪਦੇ ਹਨ ਸਾਰੇ, ਭਾਟ ਨਕੀਬ ਉਚਾਰ ਤੇ ਗੁਰ ਕੋ ਜਸ ਰਾਸਾ। ਗੁਰੂ ਕੇ ਨਕੀਬ ਭਟ ਜਨ, ਮਹਾਰਾਜ ਜੀ ਦਾ ਸੁੰਦਰ ਜਸ ਜੋ ਸਾਰੇ ਸੁੱਖਾਂ ਦੀ ਰਾਸ ਪੂੰਜੀ ਹੈ ਉਚਾਰਦੇ ਹਨ। ਪਤ ਸਹੁ ਸਾਚਾ ਜਗਤ ਹੋਏ ਅੰਤ ਸਹਾਈ। ਸਾਰਿਆਂ ਨੂੰ ਪਤਾ ਹੈ ਵੀ ਸੱਚਾ ਪਾਤਸ਼ਾਹ, ਜਦੋਂ ਅਸੀਂ ਜਗਤ ਤੋਂ ਰੁਖਸਤ ਹੋਵਾਂਗੇ ਤੇ ਸਾਡੀ ਸਹਾਇਤਾ ਕਰੇਗਾ, ਜਮ ਸਾਡੀ ਬਾਂਹ ਨਹੀਂ ਪਕੜੇਗਾ। ਛੋਟੀ ਬੰਤ ਸਮੁੰਦਰ ਮੈਂ ਵਿਦਤ ਹੈ ਨਿਸਰਾਈ। ਔਰ ਇਸ ਤਰ੍ਹਾਂ ਦੇ ਨਾਲ ਛੋਟੀ ਬੰਸ ਰੂਪੀ ਸਾਗਰ ਵਿੱਚ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨਿਸਰਾਈ ਚੰਦਰਮੇ ਦੀ ਤਰ੍ਹਾਂ ਸ਼ੋਭਾ ਪਾ ਰਹੇ ਹਨ। ਤੇਗ ਤੇਗ ਪੂਰੋ ਤਨੀ ਬੜ ਡੀਲ ਵਿਸਾਲਾ। ਤੇਗ ਤੇਗ ਦੇ ਪੂਰੇ ਤਨੀ ਵੱਡੀ ਡੀਲ ਡੋਲ ਵਾਲੇ। ਫਤਿਹ ਕਰਤ ਅਨਗਣ ਰਿਪਨ ਰਣ ਕਰਮ ਕਰਾਲਾ। ਹਾਂ, ਬਹੁਤ ਸਾਰੇ ਅਣਗਿਣਤ ਦੁਸ਼ਮਣਾਂ ਤੇ ਫਤਿਹ ਪ੍ਰਾਪਤ ਕਰਦੇ ਤੇ ਦੁਸ਼ਮਣ ਭੈਭੀਤ ਹੋ ਜਾਂਦੇ ਹਨ। ਮੀਰੀ ਅਰ ਮੀਰੀ ਮਹਾ ਦੋਨੋ ਨਿਤ ਧਾਰੀ। ਬਾਦਸ਼ਾਹੀ ਵੀ ਹੈ ਤੇ ਫਕੀਰੀ ਦੇ ਵੀ ਬਾਦਸ਼ਾਹ ਨੇ, ਦੋਵੇਂ ਮਹਾਨ ਤੇਗਾਂ ਧਾਰਨ ਕੀਤੀਆਂ ਹੋਈਆਂ ਹਨ। ਧਰਤਾ ਦੋਨੋ ਖੜਕ ਕੋ ਦੋਨੋ ਪੁਜ ਭਾਰੀ। ਵੱਡੀਆਂ ਦੋਵੇਂ ਬਾਵਾਂ ਹਨ, ਬਾਵਾਂ ਦਾ ਬਲ ਹੈ ਮੇਰੀ ਤੇ ਪੀਰੀ ਦਾ, ਤੇ ਫਿਰ ਮੇਰੀ ਪੀਰੀ ਦੀਆਂ ਖੜਕ ਧਾਰਨ ਕੀਤੀਆਂ ਹੋਈਆਂ ਹਨ। ਰੱਖਿਅਕ ਦੋਨੋ ਲੋਕ ਕੋ ਦਾਸਨ ਸੁਖ ਦੇਤਾ। ਵੱਡੇ ਭਾਰੀ ਸੂਰਮੇ ਹਨ, ਦਲ ਭੰਜਨ ਗੁਰ ਸੂਰਮਾ ਵਟ ਜੋਧਾ, ਬਹੁ ਪਰਉਪਕਾਰੀ, ਤੇ ਆਪਣੇ ਦਾਸਾਂ ਦੇ ਦੋਵਾਂ ਲੋਕਾਂ ਦੇ ਰੱਖਿਅਕ ਹਨ, ਰਾਖੀ ਕਰਦੇ ਇੱਥੇ ਉੱਥੇ ਰਖਵਾਲਾ। ਪ੍ਰਭ ਸਤਿਗੁਰ ਦੀਨ ਦਿਆਲ, ਗੁਰ ਕਾ ਸ਼ਬਦ ਰਖਵਾਰੇ, ਚੌਕੀ ਚੌ ਗਿਰਦ ਹਮਾਰੇ, ਰਾਮ ਨਾਮ ਮਨ ਲਾਗਾ, ਜਮ ਲੱਜਾਏ ਕਰ ਪਾਕਰ। ਗੁਰੂ ਆਪ ਰਾਖੀ ਕਰਦਾ ਹੈ ਦੋਵਾਂ ਲੋਕਾਂ ਵਿੱਚ। ਮੁਗਲ ਸਿੱਖਾਂ ਕੇ ਪ੍ਰਾਣ ਹਨ ਰਾਖਿਓ ਰਣ ਖੇਤਾ। ਮੁਗਲ ਸਿੱਖਾਂ ਦੇ ਪ੍ਰਾਣ ਖਿੱਚ ਲਏ ਤੇ ਮੈਦਾਨੇ ਜੰਗ ਵਿੱਚ ਢੇਰੀ ਕਰ ਦਿੱਤਾ। ਸਤਿਗੁਰ ਪਿਤ ਹਾਂਜੀ
ਸਤਿਗੁਰ ਪਿਤ ਕੋ ਰਿਪ ਮਹਾ ਚੰਦੂ ਗਹਿ ਮਾਰਾ। ਸਾਰੇ ਪਾਸੇ ਗੱਲ ਚੱਲਦੀ ਹੈ ਵੀ ਗੁਰੂ ਅਰਜਨ ਦੇਵ ਜੀ ਨੂੰ ਲੋਹ ਤੇ ਬਿਠਾਉਣ ਵਾਲਾ ਚੰਦੂ ਗੁਰੂ ਹਰਗੋਬਿੰਦ ਸਾਹਿਬ ਨੇ ਨੱਥ ਪਾ ਕੇ ਮਾਰ ਦਿੱਤਾ, ਖਤਮ ਕਰ ਦਿੱਤਾ। ਜਗ੍ਹਾ ਜਗ੍ਹਾ ਲੋਕਾਂ ਨੇ ਜੁੱਤੀਆਂ ਮਾਰੀਆਂ। ਗੁਰੂ ਨਿੰਦਕਾਂ ਨੂੰ ਜੁੱਤੀਆਂ ਪੈਂਦੀਆਂ, ਅੱਜ ਵੀ ਪੈਂਦੀਆਂ। ਗੁਰੂ ਦੀ ਮਰਿਆਦਾ ਖੰਡਨ ਕਰਨ ਵਾਲਿਆਂ ਨੂੰ, ਗੁਰੂ ਦਾ ਅਪਮਾਨ ਕਰਨ ਵਾਲਿਆਂ ਨੂੰ, ਗੁਰਸਿੱਖਾਂ ਦਾ ਸੰਗਤਾਂ ਦਾ ਅਪਮਾਨ ਕਰਨ ਵਾਲਿਆਂ ਨੂੰ ਇਸ ਲੋਕ ਵਿੱਚ ਵੀ ਜੁੱਤੀਆਂ ਪੈਂਦੀਆਂ ਨੇ ਅਤੇ ਪ੍ਰਲੋਕ ਵਿੱਚ ਵੀ ਜੁੱਤੀਆਂ ਪੈਂਦੀਆਂ। ਮਹਾਰਾਜ ਜੀ ਦਾ ਬਚਨ ਹੈ, ਥਾਂ ਨਾ ਹੋਵੇ ਪਾਉਂਦੀ। ਹੁਣ ਸੁਣੀਏ ਕਿਆ ਰਵਾਇਆ, ਮਨ ਅੰਧੇ ਜਨਮ ਗਵਾਇਆ। ਉਹਨਾਂ ਦਾ ਅਪਮਾਨ ਦੋਵਾਂ ਲੋਕਾਂ ਵਿੱਚ ਹੁੰਦਾ ਹੈ। ਅਬਦੁਲ ਖਾਂ ਸੁਤ ਸਖਾ ਜੁਤ ਕਰ ਜੰਗ ਪ੍ਰਹਾਰਾ। ਇਸ ਤਰ੍ਹਾਂ ਮਹਾਰਾਜ ਜੀ ਨੇ ਜੰਗ ਕਰਕੇ ਅਬਦੁੱਲਾ ਖਾਂ ਦੇ ਮਿੱਤਰ, ਉਹਦੇ ਪੁੱਤਰ, ਨਿਕਟਵਰਤੀਆਂ ਨੂੰ ਜੰਗ ਵਿੱਚ ਸਮਾਪਤ ਕਰ ਦਿੱਤਾ। ਬਲੀ ਕਾ ਬਲੀ ਬੇਕ ਕੋ ਸੰਘਾਰ ਕਬੀਰੰ। ਇਸ ਤਰ੍ਹਾਂ ਬਹੁਤ ਵੱਡਾ ਬਲੀ ਸੀ ਕਾਬਲੀ ਬੇਗ, ਜਿਹੜਾ ਸੂਰਮਿਆਂ ਦਾ ਸੰਘਾਰ ਕਰਦਾ ਸੀ। ਲਲਾ ਬੇਕ ਬੜ ਚਮੂ ਜੋ ਤੁਮਾਰੇ ਉਤਰ ਧੀਰੰ। ਵੱਡੀ ਧੀਰਜ ਵਾਲੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਲਲਾ ਬੇਗ ਸਮੇਤ ਸੈਨਾ ਦੇ ਮਾਰ ਕੱਤਿਆ। ਪਰੀ ਧਾਂਕ ਚੋ ਦਿਸਨ ਮੈਂ ਕੰਪੇ ਗਨ ਰਾਜੇ। ਵੱਡੇ ਵੱਡੇ ਰਾਜੇ ਕੰਬਣ ਲੱਗ ਪਏ ਵੀ ਕਿਤੇ ਗੁਰੂ ਹਰਗੋਬਿੰਦ ਸਾਹਿਬ ਇੱਧਰੋਂ ਨਾ ਲੰਘ ਜਾਣ। ਜਿਨ੍ਹਾਂ ਨੇ 56,000 ਸੈਨਾ ਸ਼ਾਹਜਹਾਨ ਦੀ ਮਾਰ ਦਿੱਤੀ ਹੈ। ਪਹਿਲਾ ਜੰਗ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦਾ 7,000 ਸੈਨਾ, ਦੂਜਾ ਸ੍ਰੀ ਹਰਗੋਬਿੰਦਪੁਰ ਸਾਹਿਬ ਜੀ ਦਾ 14,000 ਸੈਨਾ, ਇਸ ਤਰ੍ਹਾਂ ਤੀਜਾ ਹੁਣੇ ਗੁਰੂ ਸਰ ਮਹਾਰਾਜ ਦਾ 35,000 ਸੈਨਾ। ਟੋਟਲ ਕਿੰਨੀ ਹੋ ਗਈ? 56,000 ਸੈਨਾ। ਇੰਨੀ ਸੈਨਾ ਤਾਂ 20 ਰਾਜਿਆਂ ਦੀ ਮਿਲਾ ਕੇ ਵੀ ਨਹੀਂ ਸੀ ਹੁੰਦੀ। ਕਿਸੇ ਕੋਲ 1,000, ਕਿਸੇ ਕੋਲ 2,000, ਕਿਸੇ ਕੋਲ 500 ਅਤੇ ਕਿਸੇ ਕੋਲ 200 ਲਠੈਤ। ਛੋਟੀਆਂ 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 ਰਿਆਸਤਾਂ ਸਨ ਅਤੇ ਡਰਦੇ ਨੇ ਵੀ ਇੰਨੀ ਸੈਨਾ ਦਾ ਸੰਘਾਰ ਕਰਨ ਵਾਲੇ ਜੇ ਕਿਧਰੇ ਇੱਧਰੋਂ ਲੰਘ ਗਏ ਤੇ ਸਾਡਾ ਰਾਜ ਹੀ ਨਾ ਜਾਂਦਾ ਰਹੇ। ਸਾਹਮਣੇ ਹੁਣ ਕੋਈ ਹਿੰਮਤ ਨਹੀਂ ਕਰ ਰਿਹਾ। ਸੁਣ ਪ੍ਰਤਾਪ ਭਾਜਨ ਚਹਤੇ ਸਭ ਤਜ ਹੈ ਸਮਾਜੇ। ਮਹਾਰਾਜ ਜੀ ਦੀ ਜੰਗ ਕਲਾ ਦੇਖ ਕੇ ਸਾਰੇ ਕਹਿੰਦੇ ਨੇ ਭੱਜਣ ਚ ਹੀ ਚੰਗਾ ਹੈਗਾ, ਕਿਤੇ ਸਾਹਮਣਾ ਨਾ ਕਰਨਾ ਪੈ ਜਾਏ। ਦਿੱਲੀ ਲਭਪੁਰ ਆਦਿ ਗੜ ਤ੍ਰਾਸਤ ਧਰ ਲਾਜੇ। ਦਿੱਲੀ ਤੇ ਲਾਹੌਰ ਦੇ ਵੱਡੇ ਅਜਿੱਤ ਕਿਲੇ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਭੈ ਮੰਨ ਗਏ, ਭੈ ਭੀਤ ਹੋ ਗਏ ਵੀ ਜੇ ਮਹਾਰਾਜ ਇੱਧਰ ਆ ਗਏ ਤੇ ਸਾਡਾ ਮਿੰਟਾਂ ਸਕਿੰਟਾਂ ਵਿੱਚ ਕਿਲਾ ਖੋ ਲੈਣ। ਉਹਨਾਂ ਦੇ ਸਾਹਮਣੇ ਕੋਈ ਖੜ ਨਹੀਂ ਸਕਦਾ। ਬਾਜੇ ਬਾਜੇ ਦਿਨ ਵਿਖੇ ਖੋਲਤ ਦਰਵਾਜੇ। ਕੋਈ ਵਿਰਲੇ ਵਿਰਲੇ ਨੇ ਜਿਹੜੇ ਆਪਣਾ ਵਾਜਾ ਵਜਾਉਂਦੇ, ਨਗਾਰਾ ਵਜਾਉਂਦੇ ਨੇ ਤੇ ਦਰਵਾਜ਼ਾ ਖੋਲਦੇ ਨੇ, ਬਾਕੀ ਬੰਦ ਹੀ ਰੱਖਦੇ ਨੇ ਡਰਦੇ ਮਾਰੇ ਹੋਏ। ਸਾਹੋ ਜਹਾਂ ਪੈ ਧਾਰ ਕਰ ਰਣ ਤੇ ਚਿੱਤ ਟਾਰਾ। ਸ਼ਾਹਜਹਾਨ ਨੇ ਵੀ ਆਪਣੇ ਮਨ ਚੋਂ ਜੰਗ ਟਾਲ ਦਿੱਤਾ, ਬਈ ਦੁਆਈ ਖੁਦਾ ਦੀ ਗੁਰੂ ਹਰਗੋਬਿੰਦ ਸਾਹਿਬ ਨਾਲ ਹੁਣ ਜੰਗ ਨਹੀਂ ਕਰਨੀ। ਐਡੀ ਵੱਡੀ 56,000 ਸੈਨਾ ਸੰਘਾਰ ਦਿੱਤੀ ਹੈ। ਜਗ ਮੈਂ ਨਹਿ ਕੋ ਅਰਸ ਕਹਿ ਪ੍ਰਤਾਪ ਉਦਾਰਾ। ਮਹਾਰਾਜ ਜੀ ਦਾ ਵੱਡਾ ਪ੍ਰਤਾਪ ਹੈ, ਜੱਗ ਵਿੱਚ ਕੋਈ ਸਾਹਮਣੇ ਖੜ ਨਹੀਂ ਸਕਦਾ। ਕਰਾਮਾਤ ਕਾਮਲ ਬਲੀ ਸਭ ਮਾਨ ਹੈ ਆਨਾ। ਵੱਡੀ ਕਰਾਮਾਤ ਵਰਤੀ ਹੈ ਵੀ ਸਾਰੇ ਮਹਾਰਾਜ ਜੀ ਦੀ ਇਨ ਮੰਨਦੇ ਹਨ। ਸਕਲ ਸੁਰਾ ਸਰ ਸਿਰ ਧਰੈ ਜਿਮ ਕਰ ਹੈ ਬਖਾਨਾ। ਤਮਾਮ ਦੈਵ ਦੈਂਤ ਸਭ ਮਹਾਰਾਜ ਜੀ ਦੇ ਚਰਨਾਂ 'ਤੇ ਸਿਰ ਰੱਖਦੇ ਨੇ ਅਤੇ ਮਹਾਰਾਜ ਜੀ ਦੇ ਜਸ ਦਾ ਵਖਿਆਨ ਕਰਦੇ ਨੇ, ਜਸ ਗਾਉਂਦੇ ਹਨ। ਚਾਰੋਂ ਪਾਸੇ ਜੈ ਜੈਕਾਰ ਹੋ ਰਹੀ ਹੈ। ਅਸੀਂ ਵੀ ਉਹਨਾਂ ਜੈ ਜੈਕਾਰ ਵਾਲਿਆਂ ਵਿੱਚ ਸ਼ਾਮਿਲ ਹੋਈਏ ਇੱਕ ਵਾਰੀ, ਅਤੇ ਸ਼ਾਮਿਲ ਹੋ ਕੇ ਆਪਾਂ ਵੀ ਜੈ ਜੈਕਾਰ ਕਰੀਏ। ਇੱਕ ਵੱਡਾ ਜੈਕਾਰਾ ਸਾਰੇ ਮਿਲ ਕੇ ਗਜਾ ਦਿਓ। ਇੱਕ ਜੈਕਾਰਾ ਸਾਰੇ ਹੋਰ ਵੀ ਬੁਲਾ ਦਿਓ। ਜੀ ਜਸ ਕਰਤਾ ਇਤਿਆਦ ਗੁਣ ਉੱਠ ਪ੍ਰਾਤ ਸੁਣਾਵੈ। ਮਹਾਰਾਜ ਜੀ ਦਾ ਜਸ ਕਰਨ ਵਾਲੇ ਸਵੇਰੇ ਉੱਠਦੇ ਆਈ
जस करन लग पैंदे हन। संग शब्द चों ओर ते पुर बिखै उठावै, संकादक जय जयकार दी धुनी वजदी है हर नगर विच। वस्त्र सस्त्र तन पहर कर गुर बाहर आए, फिर इस तरह महाराज अमृत वेले जप करके सा संगत वस्त्र ते शस्त्र उन्हां दे शोभनीक ने जेड़े जाप करदे दूजियां दे नहीं। ਭਾਵੇਂ ਕਿੰਨਾ ਹੀ ਸੋਹਣੇ ਬਸਤਰ ਪਾਈ ਫਿਰਨ, ਸੋਨੇ ਦੇ ਬਟਨ ਲਾਈ ਫਿਰਨ, ਜੋ ਮਰਜ਼ੀ ਕਰਨ, ਪਰ ਸ਼ੁਭ ਉਹਨਾਂ ਦੇ ਹੀ ਨੇ ਜੋ ਜਾਪ ਕਰਦੇ ਹਨ। ਇਸ ਤਰ੍ਹਾਂ ਮਹਾਰਾਜ ਫਿਰ ਬਾਹਰ ਦੀਦਾਰ ਦੇਣ ਆਏ ਹਨ। ਵਰਨ ਵਰਨ ਕੋ ਫਰਸ ਤਬ ਧੀਰਗ ਡਸਵਾਏ, ਉਹ ਸੋਹਣੇ ਰੰਗ ਬਿਰੰਗੇ ਫਰਾਸ਼ ਨੇ ਫਰਸ ਵਿਛਾਏ, ਚਾਦਰਾਂ ਆਦਿਕ ਵਿਛਾਈਆਂ ਹੋਈਆਂ ਨੇ। ਹੁਣ ਇਸ ਵੇਲੇ ਵਕਤ ਦਾ ਤਕਾਜ਼ਾ ਹੈ, ਬਾਕੀ ਵਿਚਾਰ ਕੱਲ੍ਹ ਗੁਰੂ ਮਿਹਰ ਸਦਕਾ ਆਪ ਸਰਵਣ ਕਰੋਗੇ। ਬੜੀ ਇਕਾਗਰਤਾ ਅਤੇ ਪ੍ਰੇਮ ਨਾਲ ਆਪ ਸਭ ਨੇ ਸਰਵਣ ਕੀਤਾ ਹੈ, ਸਾਰਿਆਂ ਦਾ ਹਾਰਦਿਕ ਤੌਰ 'ਤੇ ਧੰਨਵਾਦ। ਭੁੱਲਾਂ ਚੁੱਕਾਂ ਦੀ ਖਿਮਾ ਜ਼ਰੂਰ ਨਿਮਾਣੇ ਸੇਵਕਾਂ ਦੀ ਝੋਲੀ 'ਚ ਪਾ ਦੇਣਾ, ਅਤੇ ਆਓ ਸਾਹਿਬ ਜੀ ਦੇ ਦਰੋਂ ਮਿਲਣ ਵਾਲੇ ਮਹਾਂਮੰਤਰ ਗੁਰਮੰਤਰ ਦੀ ਦਾਤ ਦੋ ਕੁ ਮਿੰਟ ਆਪਣੀ ਆਪਣੀ ਝੋਲੀ 'ਚ ਪਵਾਈਏ, ਫਿਰ ਅਰਦਾਸ ਅਤੇ ਖਿਮਾ ਪ੍ਰਾਰਥੀ ਹੋਵਾਂਗੇ। ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਦਰੇ ਹਰ ਕਾਰ, ਗੁਰੂ ਗੋਬਿੰਦ ਸਿੰਘ ਬੇਕਸਾਂ ਰਾ ਯਾਰ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਆਪ ਜੀ ਕੇ ਚਰਨ ਕਮਲਾਂ ਦਾ ਕੋਟਾਨ ਕੋਟ ਰੋਮ ਰੋਮ ਸ਼ੁਕਰਾਨਾ। ਆਪ ਜੀ ਨੇ ਮਿਹਰ ਕੀਤੀ ਹੈ, ਸੰਧਿਆ ਸਮੇਂ ਆਪਣੇ ਘਰ ਦੀਆਂ ਹਾਜ਼ਰੀਆਂ ਬਖਸ਼ੀਆਂ ਹਨ। ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰੋ, ਦਰੋਂ ਘਰੋਂ ਮਿਹਰਾਂ ਬਰਕਤਾਂ ਨਾਲ ਨਿਵਾਜ਼ਦਿਆਂ ਹੋਇਆਂ ਹਰ ਪ੍ਰਕਾਰ ਦੀਆਂ ਇਨਾਇਤਾਂ ਨਾਲ ਝੋਲੀਆਂ ਭਰੋ, ਯਾਤਰਾ ਸਫਲ ਕਰੋ ਜੀ ਮਹਾਰਾਜ। ਸਹੀ ਪਿਆਰੇ ਮਿਲੋ, ਜਿਨ੍ਹਾਂ ਮਿਲਿਆ ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੋ ਸਤਨਾਮ।